ਸਨੇਕ ਸਾਹਿਬ ਤੁਹਾਡੀ ਵਜ੍ਹਾ ਤੋਂ ਉਹ ਸਾਨੂੰ ਵੀ ਲੱਭ ਰਹੇ ਤਾਂ ਕਿ ਤੁਸੀਂ ਸਨੇਕ ਤੱਕ ਸਾਡੀ ਗੱਲ ਪਹੁੰਚਾਓ। ਸਾਡੇ ਕੋਲ ਲੁਕ ਰਿਹਾ ਚੋਰਾਂ ਤਰ੍ਹਾਂ ਛੁਪ ਰਿਹਾ ਹੈ ਇੰਨਾ ਗੁੱਸਾ ਭਰਾਵਾਂ ਮੈਂ ਮਾਰ ਦਿਆਂਗਾ ਸਨੇਕ ਨੂੰ। ਮੈਂ ਕਹਿ ਰਿਹਾ ਮੈਨੂੰ ਲੱਭ ਜਾਵੇ ਇੱਕ ਵਾਰੀ। ਵੀਰੇ ਤੂੰ ਹਰ ਵੇਲੇ ਨਸ਼ੇ ਵਿੱਚ ਹੀ ਰਹਿਣਾ? ਨਸ਼ੇ ਸਾਡੇ ਸਾਰੇ ਲਾ ਦਿੱਤੇ ਨੇ ਸਨੇਕ ਨੇ। ਹਾਂ ਤੁਹਾਨੂੰ ਨਹੀਂ ਪਤਾ ਸਾਡਾ ਉਹਨਾਂ ਨੇ ਬੁਰਾ ਹਾਲ ਕਰ ਦਿੱਤਾ ਵੇ। ਤੁਸੀਂ ਕੀ ਚਾਹੁੰਦੇ ਹੋ ਸਨੇਕ ਤੁਹਾਡੇ ਨਾਲ ਕਿਵੇਂ ਇਨਸਾਫ ਕਰੇ? ਸਾਡੇ ਨਾਲ ਬੈਠੇ ਹੋ, ਸਾਡੇ ਨਾਲ ਟੇਬਲ ਟਾਕ ਕਰੇ, ਸਾਡੇ ਨਾਲ ਉਹ ਬੈਠ ਕੇ ਮੀਟਿੰਗ ਕਰੇ। ਮੀਟਿੰਗ ਦੇ ਵਿੱਚ ਸਾਡੇ ਨਾਲ ਮੁੱਕੇ ਕਿਸ ਤਰ੍ਹਾਂ ਇਹਨੂੰ ਖਤਮ ਕਰਨਾ ਵੇ ਤੇ ਕਿਸ ਤਰ੍ਹਾਂ ਕੀ ਕਰਨਾ ਵੇ ਇਹਦਾ ਸਾਡੇ ਨਾਲ ਫਾਈਨਲ ਕਰੇ ਗੱਲਬਾਤ, ਤਾਂ ਕਿ ਅਸੀਂ ਵੀ ਅਗਲਾ ਪ੍ਰੋਸੀਜਰ ਕਰੀਏ ਕਿ ਅਸੀਂ ਸਾਰੀ ਜ਼ਿੰਦਗੀ ਇਹਨੂੰ ਲੱਭਣ ਦੇ ਵਿੱਚ ਹੀ ਲਾ ਦੇਣੀ ਕਿ ਅਸੀਂ ਆਪਣਾ ਸਾਰਾ ਕੁਝ ਇਹਦੇ 'ਚ ਤਬਾਹ ਕਰ ਦੇਣਾ ਵੇ ਇਹਨੂੰ ਲੱਭਣ ਦੇ ਵਿੱਚ। ਜਿਹੜਾ ਨਿਬੜਦਾ ਵੇ ਉਹਨੂੰ ਨਿਬੜਾਵੇ ਜਲਦੀ, ਭਾਈ ਤੁਸੀਂ ਕਿੰਨਾ ਕੁ ਲੱਭਣ ਦੀ ਕੋਸ਼ਿਸ਼ ਕੀਤੀ ਹੈ ਸਨੇਕ ਨੂੰ ਅਸੀਂ ਕੀ ਲੱਭਣ ਦੀ ਕੋਸ਼ਿਸ਼ ਕਰਨੀ? ਸਨੇਕ ਤੇ ਸਾਡੇ ਕੋਲ ਆਪ ਚੋਰਾਂ ਤਰ੍ਹਾਂ ਲੁਕਦਾ ਫਿਰਦਾ ਪਿਆ ਹੈਗਾ ਵੇ। ਕਿੰਜ ਤੁਹਾਨੂੰ ਪਤਾ ਲੁਕਦਾ ਫਿਰਦਾ? ਤਾਲੇ ਤੁਲੇ ਮਾਰੇਗੇ ਤੇ ਸਾਰੇ ਉਹਦੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਵੀ ਉਹਨਾਂ ਕੋਲ ਚਲਾ ਗਏ, ਰਿਸ਼ਤੇਦਾਰਾਂ ਕੋਲ ਉਹਨਾਂ ਦੇ ਕੋਲ ਗਏ ਤਾਂ ਉਧਰੋਂ ਵੀ ਅੱਗੇ ਨੱਸ ਗਿਆ ਵੇ। ਉਹ ਕਿੱਡਾ ਵੱਡਾ ਚੋਰ ਹੋਏਗਾ ਤੁਸੀਂ ਹਿਸਾਬ ਲਾਓ। ਜਿਹੜੇ ਰਿਸ਼ਤੇਦਾਰਾਂ ਦੇ ਕੋਲੋਂ ਵੀ ਨਹੀਂ ਚਲਾ ਗਿਆ, ਅੱਡੇ ਵੀ ਛੱਡ ਦਿੱਤੇ ਨੇ, ਸਾਰੇ ਨੱਸ ਗਿਆ ਵੇ। ਪੂਰੀ ਗੱਲ ਹੈ ਸਨੇਕ ਸਾਹਿਬ ਤੁਸੀਂ ਅੱਡਿਆਂ ਨੂੰ ਵੀ ਤਾਲੇ ਲਾਤੇ ਆ ਤੇ ਤੁਸੀਂ ਚੋਰਾਂ ਵਰਗੋਂ ਲੁਕਦੇ ਫਿਰਦੇ ਹੋ। ਮੇਰੇ ਭਰਾ ਨੇ ਕਿਹਾ ਸਨੇਕ ਕਿੰਨਾ ਬੁਰਾ ਹੋ ਗਿਆ। ਨਹੀਂ ਤੁਹਾਡੀ ਇੱਕ ਮਾਰਕੀਟ ਵੈਲਿਊ ਆ ਤੇ ਤੁਸੀਂ ਇਸ ਤਰ੍ਹਾਂ ਨਾ ਲੁਕੋ ਮੇਰੇ ਭਰਾਵਾਂ ਕੋਲੋਂ। ਲੁਕਣਾ ਚਾਹੀਦਾ ਵੀ ਨਹੀਂ ਹੈਗਾ ਇਹਨਾਂ ਨੂੰ ਸਾਡੇ ਕੋਲੋਂ। ਹੁਣ ਇਹਨਾਂ ਨੂੰ ਸਾਨੂੰ ਸਾਹਮਣੇ ਆ ਜਾਣਾ ਚਾਹੀਦਾ ਹੈਗਾ ਵੇ। ਜੇ ਨਾ ਆਇਆ ਸਾਹਮਣੇ ਤੇ ਫਿਰ ਆਪਣਾ ਹਾਲ ਵੇਖ ਲੇਗਾ, ਫਿਰ ਕੀ ਇਹਦਾ ਹਾਲ ਹੋਏਗਾ ਫਿਰ। ਭਾਈ ਪਤਾ ਕੀ ਆ ਸਨੇਕ ਦਾ ਇੱਕ ਨਾਮ ਆ, ਉਹ ਤੁਹਾਡੇ ਕੋਲੋਂ ਕਿਉਂ ਆਪਣਾ ਨਾਮ ਲੁਕਾਊਗਾ? ਉਹ ਨਾਂ ਤੇ ਸਨੇਕ ਦਾ ਕੁਝ ਹੋਰ ਹੈਗਾ ਵੇ। ਅਸਲ ਨਾਂ ਤੇ ਉਹਨੂੰ ਲੁਕਾਇਆ ਹੈ ਦੁਨੀਆ ਦੇ ਉੱਤੋਂ। ਕੀ ਨਾਮ ਹੋਣਾ ਸਨੇਕ ਦਾ? ਸਨੇਕ ਦੇ ਕੋਲ ਹੁਣ ਪੈਸਾ ਬਹੁਤ ਆ ਗਿਆ। ਸਨੇਕ ਸਾਹਿਬ ਹੁਣ ਬਹੁਤ ਅਮੀਰ ਹੋ ਗਏ ਨੇ, ਹੁਣ ਤੇ ਹਵਾਵਾਂ 'ਚ ਉੱਡਦੇ ਪਏ ਨੇ। ਉਹਨਾਂ ਨੂੰ ਨਾਂ ਬਦਲਣ ਲੱਗੇ ਕੋਈ ਗੱਲ ਹੀ ਨਹੀਂ ਹੈਗੀ ਉਹਨਾਂ ਵਾਸਤੇ। ਕੀ ਨਾਮ ਹੋਣਾ ਸਨੇਕ ਦਾ ਵੈਸੇ? ਉਹ ਸਨੇਕ ਦਾ ਹੋਰ ਕੀ ਨਾਂ ਹੋਣਾ ਵੇ? ਐਵੇਂ ਘੁਮੀਦਾ ਸ਼ੀਦਾ ਕੋਈ ਮਦੀਦਾ ਜਾਂ ਕਲੀਦਾ ਇਸ ਤਰ੍ਹਾਂ ਦਾ ਕੋਈ ਨਾਂ ਹੋਣਾ ਵੇ। ਹੋਰ ਕਿਹੜਾ ਨਾਂ ਹੋਣਾ ਵੇ? ਉਹ ਐਵੇਂ ਡਰਾਮੇਗੀਰੀ ਲੋਕਾਂ ਵਾਸਤੇ ਬਣਾਈ ਜੀ ਬਾਜੀ ਮੈਂ ਪੈਸੇ ਦਾ ਸਾਰਾ ਗਰੂਰ ਹੈਗਾ। ਹੋਰ ਕੀ ਉਹਨੂੰ? ਤੁਹਾਡਾ ਮਤਲਬ ਇਹ ਸਨੇਕ ਦਾ ਕੋਈ ਸ਼ੀਦਾਮੀ ਦਾ ਨਾਮ ਹੋਣਾ ਹੈ ਤੇ ਸਨੇਕ ਨੇ ਪੈਸਾ ਆਉਣ ਤੋਂ ਬਦਲ ਲਿਆ ਨਾਮ। ਤੁਹਾਨੂੰ ਕੀ ਲੱਗਦਾ ਸਨੇਕ ਤੁਹਾਡੇ ਪੈਸੇ ਦੇ ਦੇਗਾ? ਸਾਡੇ ਪੈਸੇ ਦੇ ਦੇਗਾ। ਸੰਨੀ ਦੇ ਨਮਾਜ਼ਾਂ ਰੋਜ਼ੇ ਵੀ ਕਬੂਲ ਨਹੀਂ ਹੋਣਗੇ। ਇਹਦਾ ਬੁਰਾ ਹਾਲ ਹੋ ਜਾਏਗਾ। ਸਭ ਬਾਤਾਂ ਜਿਹੜੀਆਂ ਸਨੇਕ ਦੀਆਂ ਹੈ ਨਾ, ਸਭ ਦੀਆਂ ਉਲਟ ਹੋ ਜਾਣੀਆਂ ਨੇ। ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਨੇਕ ਨੂੰ? ਸਨੇਕ ਵਾਪਸ ਆਇਆ, ਅੱਲਾ ਦੀ ਲਾਠੀ ਬੇਆਵਾਜ਼ ਹੁੰਦੀ ਹੈਗੀ ਹੈ। ਗੁੱਡੀ ਤੇਰੀ ਚੜੀ ਹੋਈ ਹੈ ਨਾ, ਤੈਨੂੰ ਚੜੀ ਰਹਿਣ ਦੇ, ਨਹੀਂ ਤੇ ਫਿਰ 1 ਮਿੰਟ ਤੇ ਵੀ ਡਿੱਗਣੀ ਤੇ ਤੇਰਾ ਪਤਾ ਨਹੀਂ ਲੱਗਣਾ ਤੇਰਾ ਕੀ ਹੋ ਜਾਣਾ ਵਾ, ਤੇਰੇ ਨਾਲ ਫਿਰ ਕੀ ਨਹੀਂ ਹੋ ਜਾਣਾ। ਸਾਡੇ ਜਿਹੜੇ ਸਨੇਕ ਸਾਨੂੰ ਵਾਪਸ ਦੇ ਰਹੇ। ਬੜਾ ਆਕਿਆ ਪਿਆ ਮੇਰਾ ਭਰਾ, ਬਹੁਤ ਖਰਚੇ ਹੋ ਗਏ ਉਹਦੇ। ਸਨੇਕ ਸਾਹਿਬ ਤੁਸੀਂ ਪੈਸੇ ਦੇ ਹੀ ਦਿਓ, ਮਿਹਰਬਾਨੀ ਤੁਹਾਡੀ।